ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ ਸੈਮਸੰਗ ਸਮਾਰਟ ਹੱਬ ਸੈਟਅਪ। ਇਹ ਆ V2 ਵਰਜਨ, ਸੈਕੰਡ ਵਰਜਨ ਹੈ ਤੇ ਇਹਨੂੰ ਦੱਸਾਂਗੇ ਵੀ ਕਿੱਦਾਂ ਇਹਨੂੰ ਰੀਸੈਟ ਕਰੀਦਾ ਤੇ ਕਿਵੇਂ ਸੈਟਅਪ ਕਰੀਦਾ। ਇਹ ਰੀਸੈਟ ਸਵਿਚ ਨੂੰ ਨੱਪ ਕੇ ਤੇ ਇਹਨੂੰ ਪਾਵਰ ਔਨ ਕਰ ਦੇਣੀ ਆ। ਨੱਪ ਕੇ ਪਾਵਰ ਲਾਓ, ਬਲਿੰਕ ਹੋਣ ਡਈ ਨਾ, ਤੇ ਵੇਟ ਕਰਨੀ ਜਦੋਂ ਤੱਕ ਇਹ ਸੋਲਿਡ ਹੋ ਜੇ। ਜਦੋਂ ਸੋਲਿਡ ਹੋ ਗਈ ਫਿਰ ਰੀਸੈਟ ਸਵਿਚ ਨੂੰ ਛੱਡ ਦੇਣਾ। ਇਹਨੂੰ 20 ਤੋਂ 25 ਸਕਿੰਟ ਦਬ ਕੇ ਰੱਖਣਾ ਹੁੰਦਾ। ਸੋਲਿਡ ਹੋ ਗਈ, ਇਹਨੂੰ ਛੱਡ ਦੋ ਰੀਸੈਟ ਸਵਿਚ ਨੂੰ, ਤੇ ਬਸ ਹੁਣ ਇਹਨੂੰ 4 ਤੋਂ 5 ਮਿੰਟ ਲੱਗਣੇ ਸੈਟਅਪ ਐਕਟੀਵੇਟ ਹੋਣ ਲੱਗਿਆ। ਕੁਝ ਦੇਰ ਤੱਕ ਆਪਾਂ ਇਹਨੂੰ ਇੰਟਰਨੈਟ ਨਾਲ ਕਨੈਕਟ ਕਰ ਦਿੰਦੇ ਹਾਂ। ਸੈਟਅਪ ਕਰਨ ਲਈ ਪਹਿਲਾਂ ਸਮਾਰਟਥਿੰਗ ਐਪ ਇੰਸਟਾਲ ਕਰ ਲੈਣੀ ਆ। ਉਹਨੂੰ ਖੋਲਾਂਗੇ ਤੇ ਐਡ ਡਿਵਾਈਸ ਕਰਨਾ। ਐਡ ਡਿਵਾਈਸ ਤੇ ਕੀਤਾ, ਫਿਰ ਆ ਗਿਆ ਸੈਮਸੰਗ ਡਿਵਾਈਸਿਸ ਤੇ ਐਡ। ਆਪਣੀ ਇਹ ਤੋਂ ਹੱਬ ਸਿਲੈਕਟ ਕਰਾਂਗੇ ਆਪਾਂ, ਹੈਗੀ ਸਮਾਰਟ ਹੋਮ ਹੱਬ, ਐਡ ਵਿਦਾਊਟ QR ਕੋਡ। ਮੋਡਲ ਸਿਲੈਕਟ ਕੀਤਾ, ਨੈਕਸਟ ਕੈਂਸਲ ਕਰ ਦਿਓ। ਇੱਥੇ ਪਾਸਵਰਡ ਭਰਨਾ, ਜਿਹੜਾ ਕੋਡ ਆਉਂਦਾ ਕੋਡ ਭਰ ਕੇ ਰਜਿਸਟਰ ਯਾਰ ਹੱਬ। ਇੱਥੇ ਆ ਗਿਆ डिवाइसेस पे जाओ तो यहाँ पर आ गई थे कनेक्टेड होगी। वीडियो कनेक्ट ਇਹ ਸੀ ਜੀ ਵੀਡੀਓ
ਸੈਮਸੰਗ ਦੀ ਸਮਾਰਟ ਹੱਬ ਨੂੰ ਕਿਵੇਂ ਕਨੈਕਟ ਕਰੀਦਾ। ਜੇ ਤੁਸੀਂ ਵੇਖਣੇ ਆ ਕਿ ਡਿਵਾਈਸਿਸ ਕਿੱਦਾਂ ਐਡ ਕਰੀਦੀਆਂ ਇਹਦੇ ਵਿੱਚ, ਤੇ ਸਾਡੀਆਂ ਆਉਣ ਵਾਲੀਆਂ ਵੀਡੀਓ ਨਾਲ ਜੁੜੇ ਰਹੋ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।